ਹਾਂਜੀ, ਅੱਜ ਅਸੀਂ ਇੱਕ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਹੈਗਾ ਜੀ 250 ਕਿਲੋਵਾਟ ਦਾ ਸੋਲਰ ਪਾਵਰ ਪਲਾਂਟ ਫੈਕਟਰੀ ਦੀ ਛੱਤ ਦੇ ਉੱਤੇ, ਜਿਹਨੂੰ ਆਪਾਂ ਟਿਨ ਸ਼ੈੱਡ ਕਹਿੰਦੇ ਹਾਂ। ਟਿਨ ਸ਼ੈੱਡ 'ਤੇ ਸਿਸਟਮ ਲਗਾਉਣਾ 2-3 ਤਰ੍ਹਾਂ ਨਾਲ ਲੱਗਦਾ ਹੁੰਦਾ ਜੀ। ਇਹ ਕਈ ਜਗ੍ਹਾ ਤਾਂ ਅਸੀਂ ਸ਼ੈੱਡ ਦੇ ਉੱਪਰ ਪੈਨਲ ਸਟਰਕਚਰ ਦੇ ਨਾਲ ਜੋੜ ਦਿੰਦੇ ਹੁੰਦੇ ਹਾਂ, ਪਰ ਇੱਥੇ ਵੱਖਰਾ, ਜਿੱਦਾਂ ਤੁਸੀਂ ਦੇਖ ਰਹੇ ਹੋ। ਇੱਥੇ ਥੋੜ੍ਹਾ ਜਿਹਾ ਅਸੀਂ ਬੈਕ ਸਾਈਡ ਥੋੜ੍ਹੀ ਜਿਹੀ ਚੱਕ ਕੇ ਬੈਕ ਕਾਲਮ ਲਗਾ ਕੇ ਲੱਗਿਆ ਹੈ ਸਟਾਰਟ ਚੈਨਲ ਦੇ ਨਾਲ। ਇਹ ਥੱਲੇ ਇਹਦੇ ਨਾਲ ਜਿੱਥੇ ਜਿੱਥੇ ਬੇਸ ਲੱਗਿਆ ਹੋਇਆ, ਇਹਦੇ ਥੱਲੇ ਬੀਮ ਪਏ ਹੋਏ ਨੇ ਬਕਾਇਦਾ ਜੀ ਸ਼ੈੱਡ ਦੇ ਵਿੱਚ। ਇਹ ਉੱਥੇ ਹੀ ਲੱਗਿਆ। ਬਕਾਇਦਾ ਹਰੇਕ ਜਿਹੜਾ ਟੇਬਲ ਬਣਨਾ, ਉਹ ਬਣਨਾ ਜੀ ਸਾਡਾ 20 ਪੈਨਲਾਂ ਦਾ ਇੱਕ ਹੈਗਾ ਟੇਬਲ। ਅਤੇ ਇੱਦਾਂ ਇਹ ਸਾਰਾ ਥੱਲੇ ਪੂਰੀ ਮਜ਼ਬੂਤੀ ਦੇ ਨਾਲ ਹੈਗਾ ਲੱਗਿਆ ਹੋਇਆ ਸਾਰਾ ਦਾ ਸਾਰਾ ਸੈੱਟ। ਤਕਰੀਬਨ 6 ਇੰਚ ਦੇ ਸੈਲਫ ਸਕਰਿਊ ਵਿੱਚ ਲੱਗੇ ਹੋਏ ਨੇ ਜੀ ਇਹਦੇ ਵਿੱਚ ਥੱਲੇ, ਕਿਉਂਕਿ ਜਿਹੜਾ ਬੀਮ ਦਾ ਹੈਗਾ ਸਪੋਰਟਿੰਗ ਚੈਨਲ, ਉਹਦੇ ਵਿੱਚ ਇਹ ਲੱਗਿਆ ਹੋਇਆ। ਕਿਉਂਕਿ ਆਪਾਂ ਆਮ ਜਿਹੜੇ ਛੱਤ ਹੁੰਦੀ ਆ ਕੰਕਰੀਟ ਵਾਲਾ ਲੈਂਟਰ, ਉਹਦੇ ਤਾਂ ਗਿੱਟੀ ਲਗਾ ਕੇ ਉੱਪਰੋਂ ਆਪਾਂ ਪਾਈਲਿੰਗ ਕਰ ਦਿੰਦੇ ਹੁੰਦੇ ਹਾਂ, ਪਿਲਰਿੰਗ ਕਰ ਦਿੰਦੇ ਹੁੰਦੇ ਹਾਂ। ਪਰ ਸ਼ੈੱਡ ਦੇ ਵਿੱਚ ਇਹ ਲਗਾਉਣਾ ਪੈਂਦਾ ਹੈ, ਕਿਉਂਕਿ ਬੀਮ ਵਗੈਰਾ ਦੇਖ ਕੇ ਪ੍ਰੋਪਰ ਵੇਟ ਕੈਲਕੂਲੇਸ਼ਨ ਕਰਕੇ ਫਿਰ ਲੱਗਦਾ ਜੀ। ਇਹ ਤਕਰੀਬਨ ਇਹ ਜਿਹੜੇ ਥੱਲੇ ਬੀਮ ਹੁੰਦੇ ਨੇ, ਉਹਦਾ ਵੀ ਨਾਲ ਅੰਦਾਜ਼ਾ ਲਾ ਕੇ ਫਿਰ ਇਹਦੇ ਕੈਲਕੂਲੇਸ਼ਨ ਹੁੰਦੀ ਹੈ। ਇਹਦੇ ਵਿੱਚ ਜਿੱਦਾਂ ਹੁਣ ਅਸੀਂ 6 ਇੰਚ ਦੇ ਬੋਲਟਿੰਗ ਕਰਕੇ ਥੱਲੇ ਬੀਮਾਂ ਨਾਲ ਇਹ ਸਟਰਕਚਰ ਲਗਾਇਆ। ਇਹ ਸਾਰਾ ਰੋਸ਼ਨੀ ਦੇ ਲਈ ਵੀ ਵਿੱਚ ਫਾਈਬਰ ਸ਼ੀਟਾਂ ਪਈਆਂ ਹੋਈਆਂ ਨੇ, ਉਹਨਾਂ ਨੂੰ ਵੀ ਧਿਆਨ ਰੱਖਿਆ ਗਿਆ ਹੈ ਵੀ ਦੁਬਾਰੇ ਰੋਸ਼ਨੀ ਥੱਲੇ ਕੋਈ ਦਿੱਕਤ ਨਾ ਆਵੇ। ਇਹ ਤਕਰੀਬਨ 132 ਤੋਂ 35 ਟੇਬਲ ਨੇ ਜੀ। ਤਕਰੀਬਨ 700 ਪੈਨਲ ਲੱਗਣਾ ਇਹਦੇ ਉੱਪਰ। ਸਾਰੇ ਦਾ ਸਾਰਾ ਸਿਸਟਮ ਹੈ ਜਿਹੜਾ ਸ਼ੈੱਡ ਦੇ ਉੱਤੇ ਲਾਇਆ ਗਿਆ ਜੀ। ਇਹ ਸਾਰਾ ਸ਼ੈੱਡ ਕਵਰ ਕੀਤਾ ਹੈ। ਇਸ ਦੇ ਨਾਲ 2 ਗੱਲਾਂ ਹੋਈਆਂ ਜੀ। ਇੱਕ ਤਾਂ ਬਿਜਲੀ ਹੈ ਜਿਹੜੀ ਉਹ ਫੈਕਟਰੀ ਵਾਲਿਆਂ ਨੂੰ ਆਪਣੀ ਜਨਰੇਟ ਕਰਨ ਲੱਗ ਗਏ, ਅਤੇ ਦੂਸਰਾ ਜਿਹੜਾ ਸੋਲਰ ਪਾਵਰ ਪੈਨਲ ਲਾਉਣ ਨਾਲ ਉੱਪਰ ਥੱਲੇ ਇਹਦਾ ਜਿਹੜਾ ਹੈਗਾ ਫੈਕਟਰੀ ਦਾ, ਉਹ ਟੈਂਪਰੇਚਰ ਵੀ ਕੁਛ ਹੱਦ ਤੱਕ ਘੱਟ ਜਾਵੇਗਾ। ਦੇਖੋ ਪੂਰਾ ਵਿਊ, ਪੂਰੀ ਦੀ ਪੂਰੀ ਛੱਤ ਫੈਕਟਰੀ ਦੀ ਸਾਰੀ ਸਟਰਕਚਰ ਲੱਗ ਚੁੱਕਿਆ। ਉਸ ਤੋਂ ਬਾਅਦ ਪੈਨਲ ਲਾਵਾਂਗੇ। ਇਹ ਸਾਰੇ
ਸਾਰਾ ਵਿਊ। ਪੂਰਾ ਸ਼ੈਡ ਕਵਰ ਕੀਤਾ ਹੋਇਆ। ਇਸ ਤੋਂ ਬਾਅਦ ਜੀ ਆਪਾਂ ਪੈਨਲ ਲਾਵਾਂਗੇ। ਇੱਦਾਂ ਅਸੀਂ ਲਾਈਨ ਬਾਏ ਇੱਕ ਵਾਰੀ ਸੈਟਿੰਗ ਕਰ ਲੈਣੀ ਹੁੰਦੀ। ਉਸ ਤੋਂ ਬਾਅਦ ਇੱਦਾਂ ਸਾਰੇ ਪੈਨਲ ਲੱਗ ਚੁੱਕੇ ਨੇ। ਇਹ ਸਾਰਾ ਮੋਨੋ ਪੈਨਲ ਲੱਗਿਆ ਹੋਇਆ ਜੀ, 380 ਵਾਟ ਦਾ ਪੈਨਲ ਹੈ ਸਾਰਾ। ਇਹ ਦੇਖੋ ਤੁਸੀਂ ਤਕਰੀਬਨ ਜਿੰਨਾ ਅਸੀਂ ਪਹਿਲਾਂ ਸਟਰਕਚਰ ਸਾਰਾ ਲਾਇਆ ਸੀ, ਇਹ ਸਾਰੀ ਛੱਤ ਅਸੀਂ ਕਵਰ ਕਰਤੀ। ਇੱਧਰ ਦੂਜੀ ਸਾਈਡ ਇੱਧਰ ਪੋਲੀ ਪੈਨਲ ਯੂਜ਼ ਕੀਤਾ ਗਿਆ ਜੀ, ਕਿਉਂਕਿ ਇੱਥੇ ਇਨਵਰਟਰ 4 ਲੱਗੇ ਨੇ ਜੀ। ਵਾਇਰਿੰਗ ਆ ਗਈ ਜੀ। ਉਸ ਤੋਂ ਬਾਅਦ ਇਨਵਰਟਰ 50 ਕਿਲੋਵਾਟ ਦਾ। ਇਹਨੂੰ ਪਹਿਲਾਂ ਲਿਆ ਕੇ ਅਸੀਂ DC ਵਾਇਰ ਨਾਲ ਕਨੈਕਟ ਕੀਤਾ। DC ਵਾਇਰ ਨੂੰ ਥੱਲੇ ਫਿਊਜ਼ ਵਗੈਰਾ ਲਗਾ ਕੇ ਇਹਦੇ ਥੱਲੇ DC ਇਨਪੁੱਟ, ਇਹ DC ਇਨਪੁੱਟ ਦੇ ਕੇ 50 ਕਿਲੋਵਾਟ ਦਾ ਇਨਵਰਟਰ ਹੈ ਜੀ। 50 ਕਿਲੋਵਾਟ ਦੇ ਉੱਪਰ ਅਸੀਂ 55 ਕਿਲੋਵਾਟ ਦਾ ਲੋਡ ਪਾ ਸਕਦੇ ਹੁੰਦੇ ਹਾਂ ਜੀ DC ਸਾਈਡ ਦਾ। ਬਕਾਇਦਾ ਉਸ ਤੋਂ ਬਾਅਦ ਆਹ ਦੇਖੋ ਅਸੀਂ ਸਟਾਰਟ ਕੀਤਾ ਸੀ ਇਨਵਰਟਰ। ਉਸ ਤੋਂ ਬਾਅਦ ਜੀ ਅੱਗੇ ਇਹ DC ਸਾਈਡ ਦੇ ਫਿਊਜ਼ ਲਾਏ ਸੀ। ਉਸ ਤੋਂ ਅੱਗੇ ਜੀ ਆਪਣਾ ਇਹ ਆ ਗਿਆ ACDB ਅਤੇ ਇਹ ਅਰਥਿੰਗ ਆ ਗਈ ਜੀ। ਇੱਦਾਂ ਸਟ੍ਰਿਪ ਨਾਲ ਹੀ ਲਾਈ ਹੈ, GI ਪੱਤੀ, ਇੱਦਾਂ ਸਾਰਾ ਸਿਸਟਮ ਹੈ।